ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌੜੀ ਮਹੱਲਾ ਤੀਜਾ। ਗੁਆਰੇਰੀ ਸੱਚਾ ਅਮਰ ਸੱਚਾ ਪਾਤਸ਼ਾਹ, ਮਨ ਸਾਚਾ ਰਾਤੇ ਹਰ ਵੇ ਪਰਵਾਹ, ਸੱਚਾ ਮਹਿਲ ਸੱਚ ਨਾਮ ਸਮਾਹ, ਸੁਣ ਮਨ ਮੇਰੇ ਸ਼ਬਦ ਵਿਚਾਰ, ਰਾਮ ਜਪਹ ਭਵ ਜਲ ਉਤਰਹ ਪਾਰ। ਰਾਮ ਜਪਹ ਇਥੇ ਵਿਸਰਾਮ, ਭਵ ਜਲ ਇਥੇ ਯਮਕ, ਉਤਰਹ ਪਾਰ। ਰਹਾਵ ਭਰਮੇ ਆਵੈ ਭਰਮੇ ਜਾਇ, ਇਹੋ ਜਗ ਜਨਮਿਆ ਦੂਜੈ ਭਾਇ, ਮਨਮੁਖ ਨਾ ਚੇਤੈ ਆਵੈ ਜਾਇ। ਮਨਮੁਖ ਨਾ ਚੇਤੈ ਇਥੇ ਵਿਸਰਾਮ, ਆਵੈ ਜਾਇ। ਆਪ ਭੁੱਲਾ ਕੇ ਪ੍ਰਭ ਆਪ ਭੁਲਾਇਆ, ਭੁੱਲਾ ਤੇ ਵਿਸਰਾਮ ਲਾਉਣਾ ਹੈ। ਆਪ ਭੁੱਲਾ ਕੇ ਇਥੇ ਯਮਕ, ਪ੍ਰਭ ਆਪ ਭੁਲਾਇਆ। ਇਹੋ ਜੀਉ ਵਿਡਾਣੀ ਚੱਕਰੀ ਲਾਇਆ, ਇਹ ਵੀ ਵਿਸਰਾਮ ਯਾਦ ਰੱਖਣ ਵਾਲਾ ਹੈ। ਇਹੋ ਜੀਉ ਇਥੇ ਵਿਸਰਾਮ ਹੈ, ਵਿਡਾਣੀ ਚੱਕਰੀ ਲਾਇਆ, ਚੱਕਰੀ ਪਦ ਕੱਸ ਕੇ ਉਚਾਰਨ ਕਰਨਾ। ਮਹਾ ਦੁੱਖ ਖੱਟੇ ਵਿਰਥਾ ਜਨਮ ਗਵਾਇਆ, ਕਿਰਪਾ ਕਰ ਸਤਿਗੁਰੂ ਮਿਲਾਏ, ਏਕੋ ਨਾਮ ਚੇਤੇ ਵਿੱਚ ਭਰਮ ਚੁਕਾਏ, ਨਾਨਕ ਨਾਮ ਜਪੇ ਨਾਵ ਨਾ ਨਿਧ ਪਾਏ। ਨਾਨਕ ਨਾਮ ਜਪੇ ਨਾਵ ਇਥੇ ਯਮਕ, ਨਾ ਨਿਧ ਪਾਏ। ਗੌੜੀ ਗੁਆਰੇਰੀ ਮਹੱਲਾ ਤੀਜਾ। ਜਿਨ੍ਹਾਂ ਗੁਰਮੁਖ ਧਿਆਇਆ, ਤਿਨ ਪੁੱਛਾ ਜਾਏ ਗੁਰ ਸੇਵਾ ਤੇ ਮਨ ਪਤੀਆਏ, ਸੇ ਧਨਵੰਤ ਹਰ ਨਾਮ ਕਮਾਏ, ਪੂਰੇ ਗੁਰ ਤੇ ਸੁਝੀ ਪਾਏ, ਹਰ ਹਰ ਨਾਮ ਜਪਹੁ ਮੇਰੇ ਭਾਈ। ਹਰ ਹਰ ਨਾਮ ਜਪਹੁ ਇਥੇ ਵਿਸਰਾਮ, ਮੇਰੇ ਭਾਈ। ਹਰ ਹਰ ਨਾਮ ਜਪਹੁ ਮੇਰੇ ਭਾਈ, ਗੁਰਮੁਖ ਸੇਵਾ ਹਰ ਕਾਲ ਥਾਏ ਪਾਈ। ਇਹ ਵੀ ਵਿਸਰਾਮ ਗੁਰਮੁਖ ਸੇਵਾ ਇਥੇ ਹਰ, ਇਥੇ ਯਮਕ ਲਾ ਦੇਣੀ ਹੈ, ਹਰ ਕਾਲ ਥਾਏ ਪਾਈ। ਹਰ ਕਾਲ ਨੀ ਕਹਿਣਾ, ਗੁਰਮੁਖ ਸੇਵਾ ਹਰ ਕਾਲ ਥਾਏ ਪਾਈ। ਗੁਰਮੁਖ ਸੇਵਾ ਹਰ ਕਾਲ ਥਾਏ ਪਾਈ, ਰਹਾਉ ਆਪ ਪਛਾਣੈ ਮਨ ਨਿਰਮਲ ਹੋਏ, ਜੀਵਨ ਮੁਕਤ ਹਰ ਪਾਵੈ ਸੋਏ। ਜੀਵਨ ਮੁਕਤ ਇਥੇ ਵਿਸਰਾਮ ਹੈ, ਹਰ ਪਾਵੈ ਸੋਏ। ਹਰ ਗੁਣ ਗਾਵੈ ਮਤ ਉਤਮ ਹੋਏ, ਸਹਿਜੇ ਸਹਿਜ ਸਮਾਵੈ ਸੋਏ। ਸਹਿਜੇ ਸਹਿਜ ਇਥੇ ਵਿਸਰਾਮ, ਸਮਾਵੈ ਸੋਏ। ਸਹਿਜੇ ਸਹਿਜ ਸਮਾਵੈ ਸੋਏ, ਦੂਜੈ ਭਾਏ ਨ ਸੇਵਿਆ ਜਾਏ, ਹੋਮੈ ਮਾਇਆ ਮਹਾ ਬਿਖ ਖਾਏ, ਪੁੱਤ ਕੁਟੰਬ ਗ੍ਰਹਿ ਮੋਹਿਆ ਮਾਏ, ਮਨ ਮੁਖ ਅੰਧਾ ਆਵੈ ਜਾਏ। ਹਰ ਹਰ ਨਾਮ ਦੇਵੈ, ਹਰ ਹਰ ਨਾਮ ਇਥੇ ਵਿਸਰਾਮ, ਹਰ ਹਰ ਨਾਮ ਦੇਵੈ ਜਨ ਸੋਏ, ਅਨਦਿਨ ਭਗਤ ਗੁਰਸਬਦੀ ਹੋਏ, ਗੁਰਮਤ ਵਿਰਲਾ ਗੁਰਮਤ ਵਿਰਲਾ ਬੂਝੈ ਕੋਏ, ਨਾਨਕ ਨਾਮ ਸਮਾਵੈ ਸੋਏ। ਨਾਨਕ ਇਥੇ ਵਿਸਰਾਮ ਹੈ, ਨਾਨਕ ਨਾਮ ਨਾਮ ਸਮਾਵੈ ਸੋਏ। ਗੌੜੀ ਗੁਆਰੇਰੀ ਮਹੱਲਾ ਤੀਜਾ। ਗੁਰ ਸੇਵਾ ਜੁਗ ਚਾਰੇ ਹੋਈ,
ਪੂਰਾ ਜਨ ਕਾਰ ਕਮਾਵੈ ਕੋਈ, ਅਖੁੱਟ ਨਾਮ ਧਨ ਹਰ ਤੋਟ ਨਾ ਹੋਈ। ਅਖੁੱਟ ਇੱਥੇ ਯਮਕ ਹੈ, ਅਖੁੱਟ ਨਾਮ ਧਨ ਇੱਥੇ ਵਿਸਰਾਮ, ਹਰ ਇੱਥੇ ਵੀ ਯਮਕ ਹੈ, ਤੋਟ ਨਾ ਹੋਈ। ਇੱਥੇ ਸਦਾ ਸੁਖ ਦਰ ਸੋਭਾ ਹੋਈ, ਇਹ ਮਨ ਮੇਰੇ ਭਰਮ ਨਾ ਕੀਜੈ, ਗੁਰਮੁਖ ਸੇਵਾ ਅੰਮ੍ਰਿਤ ਰਸ ਪੀਜੈ ਰਹਾਵ, ਸਤਿਗੁਰ ਸੇਵਹਿ ਸੇ ਮਹਾਪੁਰਖ ਸੰਸਾਰੇ, ਆਪ ਉਧਰੇ ਕੁਲ ਸਗਲ ਨਿਸਤਾਰੇ, ਹਰ ਕਾ ਨਾਮ ਰੱਖੈ ਉਰ ਧਾਰੇ। ਹਾਂ, ਉਰ ਧਾਰੇ ਇਹ ਪਾਠ ਇਕੱਠਾ ਹੀ ਹੈ, ਹਰ ਕਾ ਨਾਮ ਰੱਖੈ ਉਰ ਧਾਰੇ, ਹਰ ਕਾ ਨਾਮ ਰੱਖੈ ਉਰ ਧਾਰੇ, ਨਾਮ ਰੱਤੇ ਭਾਜਲ ਉਤਰਹਿ ਪਾਰੇ, ਸਤਿਗੁਰ ਸੇਵਹਿ ਸਦਾ ਮਨ ਦਾਸਾ, ਹਉਮੈ ਮਾਰ ਕਮਲ ਪਰਗਾਸਾ, ਅਨਹਦ ਵਾਜੈ ਨਿਜ ਘਰ ਵਾਸਾ, ਨਾਮ ਰੱਤੇ ਘਰ ਮਾਹਿ ਉਦਾਸਾ, ਸਤਿਗੁਰ ਸੇਵਹਿ ਤਿਨ ਕੀ ਸੱਚੀ ਬਾਣੀ, ਜੁਗ ਜੁਗ ਭਗਤੀ ਆਖ ਵਖਾਣੀ, ਅਨ ਦਿਨ ਜਪਹਿ ਹਰ ਸਾਰੰਗ ਪਾਣੀ, ਨਾਨਕ ਨਾਮ ਰੱਤੇ ਨਿਹ ਕੇਵਲ ਨਿਰਬਾਣੀ। ਗੌੜੀ ਗੁਆਰੇ ਰੀ ਮਹੱਲਾ ਤੀਜਾ, ਸਤਿਗੁਰ ਮਿਲੈ ਵੱਡ ਭਾਗ ਸੰਜੋਗ, ਹਿਰਦੈ ਨਾਮ ਨਿਤ ਹਰ ਰਸ ਭੋਗ, ਗੁਰਮੁਖ ਪ੍ਰਾਣੀ ਨਾਮ ਹਰ ਧਿਆਏ, ਜਨਮ ਜੀਤ ਲਾਹਾ ਨਾਮ ਪਾਏ। ਜਨਮ ਜੀਤ ਤੇ ਵਿਸਰਾਮ ਹੈ, ਜਨਮ ਜੀਤ ਲਾਹਾ ਨਾਮ ਪਾਏ। ਰਹਾਉ ਗਿਆਨ ਧਿਆਨ ਗੁਰ ਸ਼ਬਦ ਹੈ ਮੀਠਾ, ਗੁਰ ਕਿਰਪਾ ਤੇ ਕਿਨੈ ਵਿਰਲੈ ਚੱਖ ਡੀਠਾ, ਗੁਰ ਕਿਰਪਾ ਤੇ। ਹਾਂਜੀ, ਤੇ ਵਿਸਰਾਮ ਹੈ, ਗੁਰ ਕਿਰਪਾ ਤੇ ਕਿਨੈ ਵਿਰਲੈ ਚੱਖ ਡੀਠਾ, ਕਰਮ ਕਾਂਡ ਬਹੁ ਕਰਹਿ ਅਚਾਰ, ਬਿਨ ਨਾਵੈ ਧ੍ਰਿਗ ਅਹੰਕਾਰ, ਬੰਧਨ ਬਾਧਿਓ ਮਾਇਆ ਫਾਸ, ਜਨ ਨਾਨਕ ਛੂਟੈ ਗੁਰ ਪਰਗਾਸ। ਜਨ ਨਾਨਕ ਛੂਟੈ ਇੱਥੇ ਵਿਸਰਾਮ ਹੈ, ਛੂਟੈ ਤੋਂ ਪਹਿਲਾਂ ਮੜੀ ਠਮਕ ਲਾ ਦੇ। ਜਨ ਨਾਨਕ ਛੂਟੈ ਗੁਰ ਪਰਗਾਸ। ਮਹੱਲਾ ਤੀਜਾ, ਗੌੜੀ ਬੈਰਾਗਣ, ਜੈਸੀ ਧਰਤੀ ਉਪਰ ਮੇਘੁਲਾ ਵਰਸਤ ਹੈ। ਇੱਥੇ ਵਿਸਰਾਮ ਲਾਉਣਾ ਹੈ, ਜੈਸੀ ਧਰਤੀ ਉਪਰ ਇੱਥੇ ਠਮਕ, ਮੇਘੁਲਾ ਬਰਸਤ ਹੈ ਇੱਥੇ ਵਿਸਰਾਮ। ਜੈਸੀ ਧਰਤੀ ਉਪਰ ਮੇਘੁਲਾ ਬਰਸਤ ਹੈ, ਕਿਆ ਧਰਤੀ ਮੱਧੇ ਪਾਣੀ ਨਾਹੀ, ਕਿਆ ਧਰਤੀ ਮੱਧੇ ਪਾਣੀ ਨਾਹੀ, ਜੈਸੇ ਧਰਤੀ ਮੱਧੇ ਪਾਣੀ ਪਰਗਾਸਿਆ। ਮੱਧੇ ਪਾਤੇ ਠਮਕ ਲਾਉਣੀ ਹੈ, ਜੈਸੇ ਧਰਤੀ ਮੱਧੇ ਪਾਣੀ ਪਰਗਾਸਿਆ, ਬਿਨ ਪੱਗਾ ਵਰਸਤ ਫਿਰਾਹੀ। ਬਿਨ ਪੱਗਾ, ਪੱਗਾ ਪਦ ਜਿਹੜਾ ਹੈ ਨਾ, ਇਹ ਦਰਮਿਆਨਾ ਜਿਹਾ ਹੀ ਉਚਾਰਨ ਕਰਨਾ ਹੈ, ਬਿਨ ਪੱਗਾ ਵਰਸਤ ਫਿਰਾਹੀ, ਪੱਗਾ ਨੀ ਕਹਿ ਦੇਣਾ ਕਸ ਕੇ। ਬਾਬਾ ਤੂੰ ਐਸੇ ਭਰਮ ਚੁਕਾਹੀ, ਜੋ ਕਿਛ ਕਰਤ ਹੈ ਸੋਈ ਕੋਈ ਹੈ ਰੇ, ਤੈਸੇ ਜਾਏ ਸਮਾਹੀ। ਇਹ ਵਿਸਰਾਮ ਯਾਦ ਰੱਖਣਾ ਹੈ, ਜੋ ਕਿਛ ਕਰਤ ਹੈ ਇੱਥੇ ਠਮਕ, ਸੋਈ ਕੋਈ ਹੈ ਰੇ ਇੱਥੇ ਵਿਸਰਾਮ, ਜੋ ਤੈਸੇ ਜਾਏ ਸਮਾਹੀ,
ਜੋ ਕਿਛ ਕਰਤ ਹੈ ਸੋਈ ਕੋਈ ਹੈ ਰੇ, ਤੈਸੇ ਜਾਇ ਸਮਾਹੀ ਰਹਾਵ, ਇਸਤਰੀ ਪੁਰਖ ਹੋਏ ਕੈ ਕਿਆ ਓਏ ਕਰਮ ਕਮਾਹੀ, ਨਾਨਾ ਰੂਪ ਸਦਾ ਹੈ ਤੇਰੇ, ਨਾਨਾ ਰੂਪ ਸਦਾ ਹੈ ਤੇਰੇ, ਨਾਨਾ ਰੂਪ ਸਦਾ ਹੈ ਤੇਰੇ, ਤੁਝ ਹੀ ਮਾਹ ਸਮਾਹੀ, ਇਤਨੇ ਜਨਮ ਭੂਲ ਪਰੇ ਸੇ, ਜਾ ਪਾਇਆ ਤਾ ਭੂਲੇ ਨਾਹੀ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ, ਇਤਨੇ ਜਨਮ ਇਥੇ ਠਮਕ ਹੈ, ਭੂਲ ਪਰੇ ਸੇ ਇਥੇ ਵਿਸਰਾਮ ਹੈ, ਜਾ ਪਾਇਆ ਤਾ ਭੂਲੇ ਨਾਹੀ। ਜਾ ਕਾ ਕਾਰਜ ਸੋਈ ਪਰ ਜਾਣੈ, ਜੇ ਗੁਰ ਕੈ ਸ਼ਬਦ ਸਮਾਹੀ। ਜਾ ਕਾ ਕਾਰਜ ਸੋਈ ਪਰ ਜਾਣੈ, ਜੇ ਗੁਰ ਕੈ ਸ਼ਬਦ ਸਮਾਹੀ। ਤੇਰਾ ਸ਼ਬਦ ਤੂੰ ਹੈ ਹੈ ਆਪੇ, ਭਰਮ ਕਹਾਹੀ। ਇਹ ਵੀ ਵਿਸਰਾਮ ਬਹੁਤ ਧਿਆਨ ਨਾਲ ਯਾਦ ਰੱਖਣਾ ਹੈ। ਇਹ ਤੇਰਾ ਸ਼ਬਦ ਇੱਥੇ ਠਮਕ, ਤੂੰ ਹੈ ਆਪੇ ਇੱਥੇ ਵਿਸਰਾਮ ਲਾਉਣਾ ਹੈ। ਤੇਰਾ ਸ਼ਬਦ ਤੂੰ ਹੈ ਆਪੇ, ਭਰਮ ਕਹਾ ਹੀ, ਇਹ ਕਹਾ ਹੀ ਇਕੱਠਾ ਨਹੀਂ ਕਹਿਣਾ, ਕਹਾ ਹੀ ਵੱਖਰਾ ਉਚਾਰਨ ਕਰਨਾ। ਨਾਨਕ ਤਤ ਤਤ ਸਿਓ ਮਿਲਿਆ, ਨਾਨਕ ਤਤ ਤਤ ਸਿਓ ਮਿਲਿਆ, ਨਾਨਕ ਤਤ ਤਤ ਸਿਓ ਮਿਲਿਆ। ਇਕੱਠਾ ਨੀ ਬੋਲਣਾ, ਜਨਮ ਨਾ ਆਹੀ, ਇਕੱਠਾ ਨੀ ਬੋਲਣਾ, ਤਤ ਤਤ ਨੀ ਕਹਿਣਾ। ਨਾਨਕ ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ, ਤਤ ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਕੇ ਫਿਰ ਬੋਲਣਾ, ਤਤ ਸਿਓ ਮਿਲਿਆ ਇੱਥੇ ਵਿਸਰਾਮ। ਪੁਨਰਪ ਇੱਥੇ ਯਮਕ ਹੈ, ਜਨਮ ਨਾ ਆਹੀ। ਗੌੜੀ ਬੈਰਾਗਣ ਮਹੱਲਾ ਤੀਜਾ, ਸਭ ਜਗ ਕਾਲੈ ਵਸ ਹੈ, ਸਭ ਜਗ ਇੱਥੇ ਠਮਕ, ਕਾਲੈ ਵਸ ਹੈ, ਸਭ ਜਗ ਕਾਲੈ ਵਸ ਹੈ, ਵਸ ਵੀ ਕਸਕੇ ਬੋਲਣਾ। ਬਾਧਾ ਦੂਜੇ ਪਾਏ ਹੋਮੈ ਕਰਮ ਕਮਾਵਦੇ, ਮਨ ਮੁਖ ਮਿਲੈ ਸਜਾਏ, ਮੇਰੇ ਮਨ ਗੁਰ ਚਰਨੀ ਚਿਤ ਲਾਏ, ਗੁਰਮੁਖ ਨਾਮ ਨਿਧਾਨ ਹੈ ਲੈ, ਗੁਰਮੁਖ ਨਾਮ ਨਿਧਾਨ ਲੈ, ਦਰਗਹ ਲਏ ਛਡਾਏ ਰਹਾਉ, ਲੱਖ ਚੌਰਾਸੀ ਭਰਮ ਦੇ, ਮਨ ਹੱਠ ਆਵੈ ਜਾਏ, ਗੁਰ ਕਾ ਸ਼ਬਦ ਨਾ ਚੀਨਿਓ, ਗੁਰ ਕਾ ਸ਼ਬਦ ਨਾ ਚੀਨਿਓ, ਗੁਰ ਕਾ ਸ਼ਬਦ ਨਾ ਚੀਨਿਓ, ਫਿਰ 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 ਜੋਨੀ ਪਾਏ, ਗੁਰਮੁਖ ਆਪ ਪਛਾਣਿਆ, ਹਰ ਨਾਮ ਵਸਿਆ ਮਨ ਆਏ, ਅਨ ਦਿਨ ਭਗਤੀ ਰਤਿਆ, ਹਰ ਨਾਮੇ ਸੁਖ ਸਮਾਏ, ਮਨ ਸ਼ਬਦ ਮਰੈ ਪ੍ਰਤੀਤ ਹੋਏ, ਹਉਮੈ ਤਜੇ ਵਿਕਾਰ, ਮਨ ਸ਼ਬਦ ਮਰੈ, ਮਨ ਸ਼ਬਦ ਮਰੈ ਇੱਥੇ ਠਮਕ, ਪ੍ਰਤੀਤ ਹੋਏ ਇੱਥੇ ਠਮ ਵਿਸਰਾਮ ਹੈ, ਮਨ ਸ਼ਬਦ ਮਰੈ ਪ੍ਰਤੀਤ ਹੋਏ, ਹਉਮੈ ਤਜੇ ਵਿਕਾਰ, ਮਨ ਸ਼ਬਦ ਮਰੈ ਪ੍ਰਤੀਤ ਹੋਏ, ਹਉਮੈ ਤਜੇ ਵਿਕਾਰ, ਜਨ ਨਾਨਕ ਕਰਮੀ ਪਾਈਅਨ, ਜਨ ਨਾਨਕ ਇੱਥੇ ਠਮਕ ਲਾ ਦੇਣੀ ਹੈ, ਨਾਨਕ ਕਰਮੀ ਨੀ ਕਹਿਣਾ, ਜਨ ਨਾਨਕ ਕਰਮੀ ਪਾਈਅਨ, ਜਨ ਨਾਨਕ ਕਰਮੀ ਪਾਈਅਨ, ਹਰ ਨਾਮਾ ਭਗਤ ਭੰਡਾਰ। ਗੌੜੀ ਬੈਰਾਗਣ ਮਹੱਲਾ ਤੀਜਾ,
ਪੇਈੜ ਦਿਨ ਚਾਰ ਹੈ ਹਰ ਹਰ ਲਿਖ ਪਾਇਆ ਸੋਭਾਵੰਤੀ ਨਾਰ ਹੈ ਗੁਰਮੁਖ ਗੁਣ ਗਾਇਆ ਪੇਵਕੜ ਗੁਣ ਸੰਮਲ ਸਾਹੁਰ ਵਾਸ ਪਾਇਆ ਪੇਵਕੜ ਯਮਕ ਪੇਵਕੜ ਗੁਣ ਸੰਮਲ ਉੱਤੇ ਟਿੱਪੀ ਹੈ ਨਾ ਸੰਮਲ ਉਚਾਰਨ ਕਰਨਾ ਇੱਥੇ ਵਿਸਰਾਮ ਹੈ ਸਾਹੁਰ ਇੱਥੇ ਵੀ ਯਮਕ ਸਾਹੁਰ ਵਾਸ ਪਾਇਆ ਗੁਰਮੁਖ ਸਹਿਜ ਸਮਾਣੀਆ ਹਰ ਹਰ ਮਨ ਪਾਇਆ ਸਸੁਰੈ ਪੇਈਐ ਪਿਰ ਵਸੈ ਕਹ ਕਿਤ ਵਿਦ ਪਾਈਐ ਕਹ ਇੱਥੇ ਯਮਕ ਲਾ ਕੇ ਉਚਾਰਨ ਕਰਨਾ ਕਹ ਕਿਤ ਵਿਦ ਪਾਈਐ ਆਪ ਨਿਰੰਜਨ ਅਲਖ ਹੈ ਆਪੇ ਮੇ ਲਾਈਐ ਰਹਾਵ ਆਪੇ ਹੀ ਪ੍ਰਭ ਦੇਹ ਮਤ ਹਰ ਨਾਮ ਧਿਆਈਐ ਵਡਭਾਗੀ ਸਤਿਗੁਰ ਮਿਲੈ ਮੁਖ ਅੰਮ੍ਰਿਤ ਪਾਈਐ ਹਉਮੈ ਦੁਬਿਧਾ ਬਿਨਸ ਜਾਇ ਸਹਿਜੇ ਸੁਖ ਸਮਾਈਐ ਸਭ ਆਪੇ ਆਪ ਵਰਤਦਾ ਆਪੇ ਨਾਇ ਲਾਈਐ ਮਨਮੁਖ ਗਰਭ ਨ ਪਾਇਓ ਮਨਮੁਖ ਗਰਭ ਇੱਥੇ ਠਮਕ ਲਾਉਣੀ ਹੈ ਮਨਮੁਖ ਗਰਭ ਨਾ ਪਾਇਓ ਗਰਭ ਨਾ ਪਾਇਓ ਨੀ ਕਹਿਣਾ ਧਿਆਨ ਨਾਲ ਯਾਦ ਰੱਖਣਾ ਪਾਠ ਮਨਮੁਖ ਗਰਭ ਨਾ ਪਾਇਓ ਮਨਮੁਖ ਗਰਭ ਨਾ ਪਾਇਓ ਕਿਉਂਕਿ ਜਿਹੜੇ ਮਨਮੁਖ ਲੋਕ ਹਨ ਉਹ ਹੰਕਾਰ ਦੇ ਵਿੱਚ ਹੋ ਕੇ ਹੰਕਾਰ ਸਹਿਤ ਹੋਏ ਹੋਏ ਨੇ ਇਸ ਕਰਕੇ ਨਾ ਪਾਇਓ ਵਾਹਿਗੁਰੂ ਨੂੰ ਪ੍ਰਾਪਤ ਨਹੀਂ ਕਰ ਸਕਦੇ ਹਨ ਮਨਮੁਖ ਗਰਭ ਨਾ ਪਾਇਓ ਅਗਿਆਨ ਇਆਣੇ ਸਤਿਗੁਰ ਸੇਵਾ ਨਾ ਕਰਹਿ ਫਿਰ ਫਿਰ ਪਛਤਾਣੇ ਗਰਭ ਜੋਨੀ ਵਾਸ ਪਾਏ ਦੇ ਪਿੱਛੇ ਗਰਭ ਪਦ ਆਇਆ ਬੱਬੇ ਦੇ ਨਾਲ ਉਚਾਰਨ ਕਰਨਾ ਉਹਦਾ ਅਰਥ ਹੈ ਹੰਕਾਰ ਇੱਥੇ ਭੱਬੇ ਨਾਲ ਹੈ ਗਰਭ ਜੋਨੀ ਵਾਸ ਪਾਏ ਦੇ ਗਰਭ ਜੋਨੀ ਵਾਸ ਪਾਏ ਦੇ ਗਰਭੇ ਗਲ ਜਾਣੇ ਇਹ ਗਲ ਪੋਲਾ ਹੀ ਬੋਲਣਾ ਗਰਭੇ ਗਲ ਜਾਣੇ ਮੇਰੇ ਕਰਤੇ ਏਵੈ ਭਾਵਦਾ ਮਨਮੁਖ ਪਰਮਾਣੇ ਮੇਰਾ ਹਰ ਪ੍ਰਭ ਲੇਖ ਲਿਖਾਇਆ ਧੁਰ ਮਸਤਕ ਪੂਰਾ ਹਰ ਹਰ ਨਾਮ ਧਿਆਇਆ ਭੇਟਿਆ ਗੁਰ ਸੂਰਾ ਮੇਰਾ ਪਿਤਾ ਮਾਤਾ ਹਰ ਨਾਮ ਹੈ ਹਰ ਬੰਧਪ ਬੀਰਾ ਹਰ ਹਰ ਬਖਸ ਮਿਲਾਏ ਪ੍ਰਭ ਜਨ ਨਾਨਕ ਕੀਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।